ਬਾਕੀ ਕਲਾਸਾਂ ਲੱਗਣ ਨਾ ਹੈਗੀਆਂ ਤੇ ਉਹਦੀ ਤਾਂ ਹੋਊਗੀ ਨਾ ਕੋਈ ਮੈਡਮ ਉਹਨਾਂ ਦੇ ਕਰ ਮੈਡਮ ਸਾਡੇ ਮੈਡਮ ਓਏ ਆ ਟਿਕਣੀ ਆ ਵਲੌਗਿੰਗ ਚੱਲ ਰਹੀ ਹੈ ਓਏ ਅੱਛਾ ਚੰਗਾ ਦੀਪਿਕਾ ਤੇ ਦੋਗੇ ਬੁਲਟ ਦੀ ਚਾਬੀ ਨਾਲ ਲੈ ਕੇ ਜਾਓਗੇ ਚਾਬੀ ਤਾਂ ਨਾਲ ਹੀ ਲੈ ਕੇ ਤੇ ਵੈਰੀ ਪ੍ਰਿੰਸ ਸਤਿੰਦਰ ਸਰਤਾਜ ਉਹ ਬਟੇ ਮੂੰਹ ਨਾ ਨਹੀਂ ਚੱਲ ਮੈਂ ਤੇਰੇ ਨਾਲ ਰਹਿਣਾ ਪਰੇ ਹੋ चलो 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 कर रखे जो ਓ ਮਾਈ ਗॉड ਜੀਆ ਤੈਨੂੰ ਕਿਵੇਂ ਕੀ ਕਰਤਾ ਹਾਏ ਉਹ ਸਾਹਿਲ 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 ਤੂੰ ਦੱਸਿਆ ਨਹੀਂ ਸਾਨੂੰ ਪਹਿਲਾਂ ਹੀ ਆ ਕੇ ਬੈਠਾ ਇੱਥੇ ਸਾਹਿਲ ਨਿੰਦਾ ਚਾਹਤ ਮੈਂ ਇੱਥੇ ਛੱਡ ਗਿਆ ਓ ਬਾਬਾ ਪ੍ਰਿੰਸ ਤੂੰ ਪਾਗਲ ਓ ਸੁਖਵੀਰ
ਮੈਮ ਕੱਟ ਪਾਣਾ ਠੀਕ ਹੈ 1200 ਪੂਰੇ ਪ੍ਰਿਆ ਮੈਮ ਤੁਸੀਂ ਵੀ ਕੱਟ ਪਾਣਾ ਠੀਕ ਹੈ ਭਾਰਤੀ ਮੈਮ ਠੀਕ ਹੈ ਜੀ ਹਫਤਾ ਨਹੀਂ ਖਾਤਾ ਮੈਮ ਸਭ ਤੋਂ ਲਾਸਟ ਦੇ ਕਹਿੰਦੇ ਬੱਚਾ ਖੁਦਾ ਚੱਕ ਲੈਣਾ ਬਸ ਕੱਟ ਪਾਣਾ ਠੀਕ ਹੈ ਇੱਧਰ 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 ਠੀਕ ਹੈ ਕੱਟ ਪਾਣਾ ਪਲੇਟ ਭਰ ਲਈ 1200 ਪੂਰੇ ਕਰ